ਸਾਰਿਆਂ ਨੂੰ ਹੱਥ ਜੋੜ ਕੇ ਪੈਰ ਭਰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਐਤਵਾਰ ਦਾ ਦਿਨ ਹੀ ਅੱਜ ਤੇ ਤੁਸੀਂ ਵੇਖ ਹੀ ਲਿਆ ਆਲੂ ਵਾਲੇ ਪਰੌਂਠੇ ਬਣੇ ਸੀ ਤੇ ਉਹ ਛੱਕ ਕੇ ਤੇ ਮੈਂ ਕਹਿੰਦਾ ਬੁਰੇ ਨਿਹਾਲ ਹੋ ਗਏ ਆ। ਤੇ ਐਤਵਾਰ ਦਿਨ ਤੁਹਾਨੂੰ ਪਤਾ ਹੀ ਹੈ ਕੁਛ ਨਾ ਕੁਛ ਹੁੰਦਾ ਕਿ ਚੱਲ ਸਵੇਰੇ ਉਹਨਾਂ ਕੋਲ ਬਣੇ ਜਿੱਦਾਂ ਆਲੂ ਵਾਲੇ ਪਰੌਂਠੇ ਹੋ ਗਏ ਜਾਂ ਕੋਈ ਵੀ ਚੀਜ਼ ਵੱਖਰੀ ਥੋੜ੍ਹਾ ਹੋ ਜਾਂਦਾ ਟੇਸਟ ਚੇਂਜ। ਜੇ ਤੁਹਾਨੂੰ ਫੂਡ ਵਾਲੇ ਵਲੋਗ ਵਧੀਆ ਲੱਗਦੇ ਨੇ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਲੋਕ ਆਪਾਂ ਇੱਦਾਂ ਦੇ ਲਿਆਵਾਂਗੇ ਜਿਹੜੇ ਤੁਹਾਨੂੰ ਤੁਹਾਡੇ ਯੂਜ਼ਫੁਲ ਮਤਲਬ ਕਿ ਹੈਲਪ ਵੀ ਹੋਵੇ ਅਤੇ ਨਾਲ ਫੰਕਸ਼ਨ ਵੀ ਹੋਵੇ। ਠੀਕ ਹੈ ਹੋ ਜੀ ਠੀਕ ਠਾਕ। ਅਤੇ ਅੱਜ ਆਪਾਂ ਬਣਾਉਣ ਲੱਗੇ ਸੀ ਨੋਨ ਵੈਜ ਸੈਂਡਵਿਚ ਅਤੇ ਬਾਕੀ ਆਪਾਂ ਸਟਾਰਟ ਕਰਦੇ ਹਾਂ ਅਤੇ ਬਾਕੀ ਤੁਸੀਂ ਵੇਖੀ ਚੱਲਿਓ ਕਿੱਦਾਂ ਬਣਦਾ। ਠੀਕ ਹੈ ਅਤੇ ਜੇ ਕਿਸੇ ਨੂੰ ਜੇ ਮੰਨ ਲਓ ਕਿਤੋਂ ਨਹੀਂ ਪਤਾ ਲੱਗੂਗਾ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ। ਠੀਕ ਹੈ ਬਾਕੀ ਆ ਜਾਓ ਫਿਰ ਆਪਾਂ ਸ਼ੁਰੂ ਕਰਦੇ ਹਾਂ। ਐਗ ਨੂੰ ਆਪਾਂ ਪਹਿਲਾਂ ਉਬਾਲ ਲਿਆ ਸੀ ਅਤੇ ਫਿਰ ਉਸ ਤੋਂ ਬਾਅਦ ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ। ਬਰੈਡ ਲੈ ਲਈ ਅਤੇ ਨਾਲ ਪਿਆਜ਼ ਟਮਾਟਰ ਅਤੇ ਆਲੂ। नॉन वेज सैंडविच बन गए आ बिल्कुल तैयार जे। आ देखो
ਤੇ ਇਹ ਆਪਾਂ ਪਹਿਲਾਂ ਜਿਹੜੇ ਐਗ ਆ ਉਹਨੂੰ ਆਪਾਂ ਬੋਇਲ ਕਰ ਲਿਆ ਸੀ। ਬੋਇਲ ਕਰਕੇ ਤੇ ਫਿਰ ਉਸ ਤੋਂ ਬਾਅਦ ਵਿੱਚ ਜਿਹੜਾ ਆਪਾਂ ਜੋ ਵੀ ਸਮਾਨ ਪਾਇਆ ਉਹ ਤੁਸੀਂ ਪਹਿਲਾਂ ਦੇਖ ਹੀ ਲਿਆ ਵੀਡੀਓ 'ਚ, ਹੈ ਨਾ। ਤੇ ਬਾਕੀ ਐਗ ਸੈਂਡਵਿਚ ਬਣ ਗਏ ਆ, ਨੌਨ ਵੈਜ ਸੈਂਡਵਿਚ ਤਿਆਰ ਹੋ ਗਏ ਆ। ਤੇ ਹੁਣ ਆਪਾਂ ਟਰਾਈ ਕਰਕੇ ਵੇਖਦੇ ਹਾਂ ਕਿੱਦਾਂ ਦੇ ਬਣੇ, ਚੈੱਕ ਕਰਦੇ ਹਾਂ। ਬਹੁਤ ਵਧੀਆ ਬਣ ਗਏ, ਸਵਾਦ, ਟੇਸਟੀ। ਬਾਕੀ ਤੁਸੀਂ ਵੀ ਟਰਾਈ ਕਰਿਓ। ਜੇ ਤੁਹਾਨੂੰ ਫੂਡ ਵਾਲੇ ਵਲੋਗ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ। ਤੇ ਫਿਰ ਆਪਾਂ ਮਿਲਾਂਗੇ ਅਗਲੇ ਵਲੋਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਟੇਕ ਕੇਅਰ ਤੇ ਬਾਏ।